ਕੀ ਕੁਛ ਬਣਾਉਣਾ ਮਾਮਾ ਇਹਦੇ ਚ? ਇਹਦੇ ਚ ਕੀ ਬਣਾਉਣਾ? ਖਾਲ ਬੜੇਵੇਂ? ਇਹ ਤੇ ਘੀਰਾ ਨਹੀਂ ਲਿਪਿਆ ਬੀਬੀ? ਘੀਰਾ ਨਹੀਂ ਲਿਪਿਆ? ਅੱਛਾ ਮੁੱਕ ਗਏ। मैं लैके आवां जाके? ले मैं ले जानी है, छड़ दे। लो जी हुण बीबी दा धार दा टाइम हो गया ते टाइम हो गया सीगा 5:15 ते बीबी इस वेले धार चोंदी हुंदी है। सो ये बीबी दा जिहड़ा ईवनिंग रूटीन है, शाम दा जिहड़ा की काम धंधा हुंदा। सो हुण धारां चोणगे। सब्जी बनाने की तैयारी करते हैं। ये पालक ते धनिया इत्थे बीजा होया। आ बीबी की है? खा लो, खा लो। इहदी भुर्जी बनती है स्वाद, बहुत टेस्टी है ना। ते ओ जामना दा बूटा है, आ जामन दा बूटा है। हाँ से ते बीबी हुण धनिया तोड़ी जांदे, देखो फ्रैश फ्रैश वधिया इधरों। ते ये जिहड़ी आलूआं दी है सब्जी बनाउंदे तरी वाली वधिया। ते आ देखो जी इधर तोड़ लांगे। वो मिर्चां दा बूटा भी, उत्थे मिर्चां भी बीजियां होईयां बीबी ने। ते जिहड़ी घर दी सब्जी हुंदी है वधिया हुंदी है, फ्रैश फ्रैश। ते नाले आए जब मार्केट चो लिया के रख लें सब्जी तो खराब हो जाती है एक अद्धे दिन च। फिर रोज़ रोज़ भी नहीं जाया जाता मार्केट। सो घरे बीजी होवे इन्ने थां च वधिया साफ सुथरा पानी लाई दा ते वधिया सब्जी है जिहड़ी घर दी हुंदी है। ते बीबी बीबी इनू नहीं पपीते लगे आ बूटे नू, है ना? ओनू पपीते लगे पे है ना? किसी नू लगदे विचों कोई फेल हो जांदे। पालक तो हजे छोटी छोटी है ना। आ मेथे भी है ना।
ਇੱਥੋਂ ਡੱਬੀ ਲਿਆ ਕੇ ਦੇ। ਮਾਸੀ ਇੱਕ ਮਿੰਟ ਆਉਣੀ ਆ, ਮੈਂ ਮਾੜਾ ਜਿਹਾ ਬੀਬੀ ਨੂੰ ਆ ਫੜਾਇਆ ਮਾ ਠੰਡਾ ਹੀ ਵਾਲਾ ਪਾਣੀ ਕੜਿਆ ਹੈਗਾ, ਠੰਡਾ ਪਾਣੀ ਤਾਂ ਹੀ ਤਾਂ ਹੁਣ ਉੱਧਰ ਵੀ ਕੱਟਾ ਹੈ ਪਤੀਲੇ ਚ, ਉਹਦੇ ਚੋਂ ਲਿਆਉਣਾ ਸੀ ਭਾਂਡਿਆਂ ਨੂੰ। ਚਲਾ ਪਤੀਲੀ ਦਾ ਕਿਹੜਾ ਧੋ ਕੇ ਤੂੰ ਤਾਂ ਦਾਲ ਨੂੰ ਤੜਕਾ ਲਾ ਲਾ। ਮੈਂ ਬਸ ਤੇਲ ਲਿਆ। ਆ ਲੈ ਬੀਬੀ ਧੋ ਕੇ ਪਤੀਲੀ ਧਰ ਲਾ ਦਾਲ। ਤੇ ਹੁਣ ਬੀਬੀ ਨੇ ਕੁੰਡੇ 'ਚ ਮਸਾਲਾ ਜਿਹੜਾ ਮਿਕਸ ਕਰ ਲਿਆ ਜੀ, ਲਸਣ ਗੰਢਾ ਪਾ ਕੇ ਤੇ ਇਹਦੇ ਵਿੱਚ ਹਰਾ ਧਨੀਆ ਪਾਉਣਗੇ ਤੇ ਜਿਹੜੀ ਆਲੂਆਂ ਦੀ ਤਰੀ ਵਾਲੀ ਸਬਜ਼ੀ ਬਣਾਉਣਗੇ ਵਧੀਆ। ਮਸਾਲਾ ਮਿਕਸ ਕਰ ਲੈਣਗੇ ਤੇ ਬੀਬੀ ਦੇ ਹੱਥਾਂ ਦੀ ਮੈਨੂੰ ਦਾਲ ਹੈ ਜਿਹੜੀ ਬਾਹਲੀ ਸਵਾਦ ਲੱਗਦੀ ਆ। ਸੋ ਮੈਂ ਜਦੋਂ ਵੀ ਬੀਬੀ ਕੋਲੇ ਜਾਂਦੀ ਹੁੰਦੀ ਆ ਆਪਦੇ ਨਾਨਕੇ ਪਿੰਡ, ਮੈਂ ਕਹਿੰਦੀ ਹੁੰਦੀ ਬੀਬੀ ਵੀ ਤੂੰ ਹੀ ਬਣਾ ਦਾਲ, ਵੀ ਮੈਨੂੰ ਬਹੁਤ ਸਵਾਦ ਲੱਗਦੀ ਹੈ। ਕਿਉਂਕਿ ਇਹਨਾਂ ਦੀ ਬਣਾਈ ਹੋਈ ਦਾਲ 'ਚ ਬੀਬੀ ਵਰਗਿਆਂ ਦੀ 'ਚ ਉਹ ਸਾਦਾ ਬਣ ਜਾਓ, ਆਪਣੇ ਦੋਸਤ ਤਰ੍ਹਾਂ ਦੀ ਮੈਥੋਂ ਬਣਦੀ ਨਹੀਂ ਜੀ ਸਬਜ਼ੀ, ਕਿੰਨੀ ਮਰਜ਼ੀ ਕੋਸ਼ਿਸ਼ ਕਰ ਲਾਂ। ਪਤਾ ਨਹੀਂ ਕੀ ਗੱਲ, ਬੀਬੀ ਵਰਗਿਆਂ ਦੇ ਹੱਥਾਂ 'ਚ ਸਵਾਦ ਹੀ ਇਸ ਤਰ੍ਹਾਂ ਦਾ ਨਾਨੀ ਵਰਗਿਆਂ ਦੇ। ਸੋ ਬਹੁਤ ਜ਼ਿਆਦਾ ਸਵਾਦ ਲੱਗਦਾ ਜੀ। ਰੋਟੀ ਪਾਣੀ ਇੱਥੇ ਜਾ ਕੇ ਸਾਦੇ ਜਿਹੇ ਤਰੀਕੇ ਨਾਲ ਬਣਾਇਆ ਹੋਇਆ, ਕੋਈ ਐਕਸਟਰਾ ਮਸਾਲਾ ਨਹੀਂ ਐਡ ਕਰਦੇ। ਤੇ ਬਾਕੀ ਬਹੁਤ ਪੁਰਾਣੀਆਂ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਜੀ ਮੇਰੇ ਨਾਨਕੇ ਪਿੰਡ ਨਾਲ ਮੇਰੀਆਂ। ਸੋ ਆਈ ਹੋਪ ਕਿ ਤੁਹਾਨੂੰ ਵੀ ਅੱਛੀ ਲੱਗੂਗੀ ਵੀਡੀਓ।